ਸਭ ਤੋਂ ਇੱਕ ਮਾੜੀ ਖਬਰ ਪਾਕਿਸਤਾਨ ਤੋਂ ਆ ਰਹੀ ਹੈ ਜਿੱਥੇ ਕਿ ਇੱਕ ਸ਼ੀਆ ਮਸਜਿਦ ਦੇ ਵਿੱਚ ਬੰਬ ਬਲਾਸਟ ਹੋਇਆ ਜਿਹਦੇ ਨਾਲ 56 ਲੋਕਾਂ ਦੀ ਮੌਤ ਹੋ ਗਈ ਜਦੋਂ ਉਹ ਉੱਥੇ ਰੱਬ ਦਾ ਨਾਮ ਲੈ ਰਹੇ ਸੀ ਤੇ 194 ਲੋਕ ਪੂਰੀ ਤਰ੍ਹਾਂ ਜ਼ਖਮੀ ਹੋ ਗਏ ਹੈਗੇ ਆ। ਹਜੇ ਵੀ ਕਿਸੇ ਨੇ ਮਿਲੀਟੈਂਟ ਗਰੁੱਪ ਨੇ ਕੋਈ ਰਿਸਪੋਂਸੀਬਿਲਟੀ ਨਹੀਂ ਲਈ ਹੈਗੀ। ਇਸਲਾਮਿਕ ਸਟੇਟ ਗਰੁੱਪ ਅਤੇ ਪਾਕਿਸਤਾਨ ਤਾਲਿਬਾਨ ਇਹ ਦੋਨੋਂ ਹੀ ਮਿਲੀਟੈਂਟ ਗਰੁੱਪ ਹੈ, ਇਹਨਾਂ ਨੂੰ ਕੋਈ ਵੀ ਜ਼ਿੰਮੇਵਾਰੀ ਨਹੀਂ ਲਈ ਗਈ। ਪਾਕਿਸਤਾਨ ਦੇ ਵਿੱਚ ਜਿਹੜੇ ਸ਼ੀਆਤ ਹੈਗੇ ਆ, ਸ਼ੀਆ ਲੋਕ ਆ ਮੁਸਲਮਾਨ, ਉਹਨਾਂ ਉਹ ਮਿਨੋਰਟੀ ਦੇ ਵਿੱਚ ਆ, ਉਹਨਾਂ ਦੇ ਅਗੇਂਸਟ ਕਿਉਂਕਿ ਪਾਕਿਸਤਾਨ ਮੈਜੋਰਟੀ 'ਚ ਸੁੰਨੀ ਮੁਸਲਮਾਨ ਰਹਿੰਦੇ ਆ, ਉਹਨਾਂ ਵੱਲੋਂ ਕੋਈ ਨਾ ਕੋਈ ਅਟੈਕ ਕੀਤੇ ਜਾਂਦੇ ਰਹੇ ਹੈਗੇ ਆ, ਇਹ ਜਿਹੜੀਆਂ ਖਬਰਾਂ ਉਹਨਾਂ ਦੇ ਮੁਤਾਬਕ ਆ। ਪਰ ਇਹ ਬਹੁਤ ਹੀ ਮਾੜੀ ਖਬਰ ਜਿਹੜੀ ਪਾਕਿਸਤਾਨ ਤੋਂ ਆ ਰਹੀ ਆ। ਕਹਿੰਦੇ ਵੀ ਇੱਕ ਬੰਦਾ ਜਿਸਨੇ ਆਪਣੇ ਸ਼ੋਲ ਲਿਆ ਸੀ ਜਦੋਂ ਉਹ ਉੱਥੇ ਨਮਾਜ਼ ਪੜ੍ਹਨ ਗਿਆ ਅਤੇ ਉਹਦੇ ਅੰਦਰ ਹੀ ਬੰਬ ਸੀਗਾ ਅਤੇ ਆਪ ਵੀ ਉੱਡ ਗਿਆ ਅਤੇ ਹੋਰ ਇੰਨੇ ਸਾਰੇ ਲੋਕਾਂ ਨੂੰ ਮਾਰ ਗਿਆ। ਦੇਖੋ ਜੀ, ਬਹੁਤ ਮੰਦਭਾਗੀ ਜਿਹੜੀ ਇਹ ਗੱਲ ਆ। ਇਹ ਚਿਰ ਤੋਂ ਹੀ ਜਿਹੜਾ ਆ ਇਹਨਾਂ ਦੇ ਦਰਮਿਆਨ ਇਹ ਚੱਲਦਾ ਆ ਰਿਹਾ ਹੈਗਾ। ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਸੁਪਰੀਮ ਕੋਰਟ ਦੇ ਦੁਆਰਾ ਜਿਹੜੇ ਬੋਸਟਨ ਬੋਂਬਰ ਸੀਗਾ ਉਸ ਦੀ ਡੈਥ ਸੈਂਟੈਂਸ ਆ ਉਸ ਨੂੰ ਦੁਬਾਰਾ ਰੀਇੰਪੋਜ਼ ਕਰ ਦਿੱਤਾ ਗਿਆ ਹੈਗਾ ਆ। 3 ਦੇ ਮੁਕਾਬਲੇ 6 ਜਿਹੜੇ ਜਸਟਿਸਿਸ ਆ ਉਹਨਾਂ ਨੇ ਇਸ ਨੂੰ ਦੁਬਾਰਾ ਡੈਥ ਪੈਨਲਟੀ ਦੇਣ ਦੀ ਜਿਹੜੀ ਉਹ ਗੱਲ ਆ ਉਸਨੂੰ ਪੂਰੀ ਆ ਰੀਇਨਸਟੇਟ ਜਿਹੜੀ ਉਹ ਕਰ ਦਿੱਤੀ ਆ। ਜ਼ੋਖਾਰ ਸਾਰਨੇਵ ਇਹ ਦੋ ਭਰਾ ਸੀਗੇ ਜਿਹੜੇ ਬੋਸਟਨ ਮੈਰਾਥਨ ਬੰਬ ਧਮਾਕੇ ਦੇ ਵਿੱਚ ਇਹ ਇੱਕ ਜਣਾ ਤਾਂ ਉਸ ਟਾਈਮ ਦੇ ਉੱਤੇ ਮਾਰਿਆ ਗਿਆ ਸੀਗਾ, ਇੱਕ ਨੂੰ ਜਿਹੜਾ ਆ ਉਦੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਇਸ ਹਮਲੇ ਦੇ ਵਿੱਚ ਬੋਸਟਨ ਮੈਰਾਥਨ ਦੇ ਵਿੱਚ 3 ਜਣਿਆਂ ਦੀ ਮੌਤ ਹੋ ਗਈ ਸੀਗੀ ਜਿਹੜੇ ਮੈਰਾਥਨ 'ਚ ਹਿੱਸਾ ਲੈ ਰਹੇ ਸੀ, ਅਤੇ 6 ਜਿਹੜੇ ਆ ਅਤੇ ਜਿਹੜੇ ਸੈਂਕੜੇ ਲੋਕ ਜਿਹੜੇ ਉਸ ਦੇ ਵਿੱਚ ਜ਼ਖਮੀ ਜਿਹੜੇ ਹੋਏ ਗਏ ਸੀਗੇ। ਸੋ ਇਹ ਕੇਸ ਪਿਛਲੇ ਅਕਤੂਬਰ ਦੇ ਵਿੱਚ ਕਹਿੰਦੇ ਵੀ ਕੀਤਾ ਗਿਆ ਸੀਗਾ, ਅਤੇ ਇੱਕ ਟਾਈਮ ਦੇ ਉੱਤੇ ਇਸ ਭਰਾ ਨੂੰ ਜਿਹੜੇ ਬੋਂਬਰ ਬ੍ਰਦਰ ਸੀਗੇ ਉਹਨਾਂ ਵਿੱਚੋਂ ਇੱਕ ਨੂੰ ਜਿਹੜੀ ਡੈਥ ਸੈਂਟੈਂਸ ਆ ਉਹ ਘਟਾ ਕੇ ਜਿਹੜੀ ਲਾਈਫ ਇੰਪ੍ਰਿਜ਼ਨਮੈਂਟ ਦੇ ਵੱਲ ਚੇਂਜ ਕਰ ਦਿੱਤੀ ਗਈ ਸੀ। ਪਰ ਇਹ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਕੇਸ ਜਾਣ ਤੋਂ ਬਾਅਦ 'ਚ ਅੱਜ ਜਿਹੜੇ ਕੰਜ਼ਰਵੇਟਿਵ ਮੈਜੋਰਟੀ ਨੇ ਇਸ ਨੂੰ ਮੁੜ ਦੁਬਾਰਾ ਜਿਹੜਾ ਆ ਡੈਥ ਸੈਂਟੈਂਸ ਦੇ ਵੱਲ ਨੂੰ ਤੋਰ ਦਿੱਤਾ ਹੈਗਾ ਜੀ। ਸੋ ਬਿਲਕੁਲ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਲੋਕ ਸੀਗੇ ਉਹ ਇਹਦੇ ਵਿੱਚ ਇਨਵੋਲਵ ਸੀ ਜਦੋਂ ਵਾਲਥਮ ਕਿਲਿੰਗ ਹੋਈ ਸੀ, ਜਿਹਦੇ ਵਿੱਚ ਟੈਮਰਲੈਨ ਅਤੇ ਹੋਰ ਉਹਨਾਂ ਦੇ ਦੋਸਤ ਸੀ, ਉਹ ਸਾਰੇ ਹੁਣ ਤੱਕ ਮਰ ਚੁੱਕੇ ਆ ਜਾਂ ਮਾਰੇ ਜਾ ਚੁੱਕੇ ਆ। ਡਿਪਾਰਟਮੈਂਟ ਆਫ ਜਸਟਿਸ ਨੇ ਜਿਹੜਾ ਮੋਰਟੋਰੀਅਮ ਹੈਗਾ ਫੈਡਰਲ ਐਗਜੀਕਿਊਸ਼ਨ 'ਤੇ, ਉਹ ਕਹਿੰਦੇ ਵੀ ਉਹ ਇਸੇ ਤਰ੍ਹਾਂ ਰਹੂਗਾ ਜਿਹੜਾ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਆ, ਅਨਲੈਸ ਅਟੋਰਨੀ ਜਨਰਲ ਮੈਰਿਕ ਗਾਰਲੈਂਡ ਇਸ ਨੂੰ ਰਿਵਿਊ ਕਰਦੇ ਹੈਗੇ ਆ।